सो मुद्दा जिहड़ा अज दा साडे डिपार्टमेंट दा ही है जिहदे सारे बिना कहण दे बिना कोई प्रेस कॉन्फ्रेंस करन दे ते जे मैं इत्थों तक कहां कि जिहड़ा पुराना नाम इरीगेशन ते नवा नाम जिहड़ा वाटर सोर्स डिपार्टमेंट है कि स्कैम्स तो बिना किसी होर गल चर्चा च आया नहीं। इदू पहला तुसी देखो भी जदे भी कदे इरीगेशन महकमे की कदे अखबार च खबर लगती सी तो वह लगती भाई फलाना मंत्री इन्ने पैसे खा गया फलाना ठेकेदार इन्ने पैसे खा गया। पहली बार है कि सानू भी कोई प्रेस कॉन्फ्रेंस करने की जरूरत नहीं पई। रोज़ तुसी सारे मतलब कि मैनू सुन भी रहा सारे पंजाबी भी अपने दिल से हाथ रख के दसो कि रोज़ थोड़े सोशल मीडिया से फेसबुक से थोड़े वट्सएप से रोज़ वीडियो कोई ना कोई आँदी है भी जी साढ़े खेत 40 साल बाद पानी पहुँचा साढ़े खेत 30 साल बाद पानी पहुँच 50 साल के बंदे कहते जी असी पहली बार अपनी सुरत दे विच भी टेलों का जिहड़ा पानी है वह जिहड़ा पहुँचता वह देखिया ये किवें होया किदां होया थोड़े जिहड़ा असी रूबरू पंजाब दे माणयोग मुख्यमंत्री हमेशा तो उन्होंने क्योंकि खेती प्रधान सूबा है कि पंजाब की जिथे खेती नूं अगे लैके जाना उत्थे पंजाब दे पानी नूं हमेशा उन्होंने तुसी देखो भी जे कदे मूंगी ते MSP देने की गल चली साडा कोई ये चुनावी कोई साडा वादा नहीं सीगा सारे जिन्हें भी ये कोशिश की थी कि भी भाई नरमे हेठला रकबा जिहड़ा वधाया जाए तरह तरह दीआं जिहड़ियां कीतीआं गईआं हमेशा ही कि असी धरती हेठला पानी जिहड़ा वह बचाउणा ते जां तो जिहड़ा नहरी पानी किस तरह जिहड़ा किसानां तक जिहड़ा पहुँचाया जिहड़ा वह जा सके। सो इहदे लई मैं मुख्यमंत्री साहब क्योंकि बड़े इत्थे पानीआं दे राखे बने रहे जे पिछले 40-50 साल च मैनूं लगदा कि सब तो ज़्यादा किसी मुख्यमंत्री जी की अगवाई उन्होंने दिशा निर्देशों से काम हुआ तो वह भगवंत मान जी है जिन्हों के करके अज जिथे टेलों के 40-40 साल तक पानी नहीं पहुँचा पहली बार जो पानी है वह पहुँचा ये साढ़े सारे डिपार्टमेंट की कृष्ण कुमार जी साडे सैकटरी साहब इन्हों तो नीचे जिन्हें चीफ तो लैके JEE तक साडे पटवारियों तक हर बंदे की ये सारिया की बहुत मेहनत है। तुसी देखो मैं जो डाटा थोड़े सामने पेश कर रहा हुण तक जिहड़े पंजाब च टोटल 47,000 जिहड़े खाल ने जिहड़े नहरी बने हुए ने ते उहनां दे विच्चों पिछले सालां च बहुते खाल मतलब कि जिहड़े अबैंडनड हो गए लोकां ने ढाह ते वाले ते मैनूं दसदे नूं बड़ी खुशी हो रही है ते तुहानूं बड़ी हैरानी होगी कि आ पिछले 2 महीनों दे विच असीं जिहड़े 15,741 खालां दे विच्चों 13,471 खाल असियां पिछले 2 महीनों के बनाए 471 खाल 2 महीनों के टोटल 47,000 हुण तक पंजाब च ते 13,500 खाल जिहड़ा ढया होया सी असीं उह 2 महीनों च बना जिहड़ा पानी 40-40 साल जिहड़े खाल ढए होए सी 35-35 साल जिहड़े खाल ढए होए सी आ 2 महीनों के जिहड़े साडे डिपार्टमेंट ने जिहड़े उह बनाए आ ते इह बनाउण दे विच जिहड़ी वड्डी मैं समझदा कि जिहड़ी ਆਪਾਂ ਸਭ ਜਿਹੜੀ ਨੋਟੀਫਿਕੇਸ਼ਨ ਕੀਤੀ ਹੈ ਜਿਹੜੀ ਭਾਈਚਾਰਕ ਖਾਲਾਂ ਵਾਲੀ ਕਿਉਂਕਿ ਅੱਗੇ ਕੀ ਹੁੰਦਾ ਸੀ ਕਿ ਦੋ ਬੰਦੇ ਜਿਹਨਾਂ ਨੂੰ ਪਾਣੀ ਲੱਗਦਾ ਉਹ ਆਪਣਾ ਲਾਈ ਜਾਂਦੇ ਸੀ ਅਤੇ ਅੱਗੇ ਜੇ ਖਾਲ ਪਾਉਣਾ ਹੁੰਦਾ ਸੀਗਾ ਕਿਉਂਕਿ ਭਾਈਚਾਰਕ ਖਾਲ ਸੀ ਉਹ ਮੂਹਰਲੀ ਜ਼ਮੀਨ ਵਾਲਾ ਕਹਿੰਦਾ ਸੀਗਾ ਜੀ ਮੈਂ ਤਾਂ ਅੱਗੇ ਪਾਉਣ ਨਹੀਂ ਦਿੰਦਾ ਅਤੇ ਉਹ ਗਵਾਂਢੀ ਨੂੰ ਹੁੰਦਾ ਸੀ ਵੀ ਚੱਲ ਯਾਰ ਕਾਹਨੂੰ ਲੜਨਾ ਆਪਾਂ ਜਦੋਂ ਮੋਟਰ ਲੱਗੀ ਆ ਧਰਤੀ ਹੇਠਲਾ ਪਾਣੀ ਨਿਕਲਦਾ ਅਤੇ ਉਹ ਮੋਟਰ ਚਲਾ ਲੈਂਦਾ ਸੀਗਾ ਅਸੀਂ ਇੱਕ ਨੋਟੀਫਿਕੇਸ਼ਨ ਨਾਲ ਜਿਹੜੇ ਇਹ ਭਾਈਚਾਰਕ ਖਾਲ ਖਤਮ ਕਰਕੇ ਇਹਨਾਂ ਨੂੰ ਜਿਹੜਾ ਸਰਕਾਰੀ ਖਾਲ ਜਿਹੜੇ ਉਹ ਕੀਤਾ ਜਿਹਦੇ ਕਰਕੇ ਇਹ ਖਾਲ ਨੇ ਜਿਹੜੇ ਜ਼ਿਮੀਦਾਰ ਨੂੰ ਜਿਹੜਾ ਫਾਇਦਾ ਜਿਹੜਾ ਉਹ ਪਹੁੰਚਿਆ ਅਤੇ ਦੂਜੀ ਜਿਹੜੀ ਵੱਡੀ ਗੱਲ ਇਹਦੇ 'ਚ ਇਹ ਹੈ ਕਿ ਪਹਿਲੀ ਵਾਰ ਹੈ ਕਿ ਜਿੱਥੇ ਖਾਲ ਬਣੇ ਆ ਉਹਦੇ 'ਚ ਜਿਹੜਾ ਕਿਉਂਕਿ ਪੈਸਾ ਲੱਗਣਾ ਸੀ ਪੈਸਾ ਵੀ ਅਸੀਂ ਪਹਿਲੀ ਵਾਰ ਹੋਇਆ ਕਿ ਤਕਰੀਬਨ 200 ਕਰੋੜ ਰੁਪਈਆ ਅਸੀਂ ਮਨਰੇਗਾ ਥਰੂ ਜਿਹੜਾ ਦੇ ਉੱਪਰ ਜਿਹੜਾ ਇਹ ਲਗਾਇਆ ਕਿਉਂਕਿ ਅਸੀਂ
ਜਿਹੜਾ ਫਲੱਡ ਵਾਲਾ ਕੰਮ ਹੈ ਬਹੁਤ ਅਸੀਂ ਐਤਕੀ ਉਹ ਵੀ ਜਿਹੜਾ ਮਨਰੇਗਾ ਕੀਤਾ ਅਤੇ ਉਹਦੇ 'ਚੋਂ ਵੀ ਜਿਹੜਾ ਅਨਪਲੈਨਡ ਐਕਸਪੈਂਡੀਚਰ ਸੀ ਜਿਹੜਾ ਫਲੱਡ ਵਾਲਾ ਉਹ ਵੀ ਅਸੀਂ ਜਿਹੜਾ ਨਹਿਰੀ ਖਾਲ ਜਿਹੜੇ ਬਣਾਉਣ 'ਤੇ ਜਿਹੜੇ ਨਾਲ ਮੈਂ ਸਮਝਦਾ ਕਿ ਬਹੁਤ ਵੱਡੀ ਜਿਹੜੀ ਰਾਹਤ ਹੈ ਉਹ ਪੰਜਾਬ ਦੇ ਕਿਸਾਨਾਂ ਨੂੰ ਵੀ ਮਿਲੀ ਹੈ ਅਤੇ ਉਹ ਧਰਤੀ ਹੇਠਲਾ ਜਿਹੜਾ ਪਾਣੀ ਹੈ ਉਹ ਵੀ ਬਚਿਆ ਅਤੇ ਅੱਜ ਪੰਜਾਬ ਦੇ ਵਿੱਚ ਤਕਰੀਬਨ 2270 ਖਾਲੇ ਜਿਹੜੇ ਬਚੇ ਆ ਜਿਹੜੇ ਬਣਾਉਣ ਵਾਲੇ ਜਿਹੜੇ ਆ ਉਹ ਰਹਿ ਗਏ ਅਤੇ ਉਹਨਾਂ 'ਤੇ ਵੀ ਸਾਡਾ ਜਿਹੜਾ ਜੰਗੀ ਪੱਧਰ 'ਤੇ ਜਿਹੜਾ ਕੰਮ ਚੱਲ ਰਿਹਾ ਕਿਉਂਕਿ ਹਜੇ ਵੀ ਤੁਸੀਂ ਕਿਉਂਕਿ ਮੈਨੂੰ ਇਹੋ ਜ਼ਿਆਦਾ ਸਵਾਲ ਵੀ ਕਰੋ ਵੀ ਜੀ ਫਲਾਣੇ ਪਿੰਡ 'ਚ ਹਜੇ ਤੱਕ ਪਾਣੀ ਨਹੀਂ ਆਇਆ ਸੀ ਵੀਡੀਓ ਦੇਖੀ ਆ ਫਲਾਣੇ ਜ਼ਿਲ੍ਹੇ 'ਚ ਨਹੀਂ ਆਇਆ ਦੇਖੋ ਇਹ ਜੋ ਪਿਛਲੇ 40-45 ਸਾਲ 'ਚ ਸੱਤਿਆਨਾਸ ਕੀਤਾ ਇਹ ਸਾਡੀ ਇੱਕ ਸਾਲ ਦੀ ਅਚੀਵਮੈਂਟ ਹੈ ਇੱਕ ਸਾਲ 'ਚ ਅਸੀਂ 13,500 ਖਾਲ ਬਣਾਇਆ ਅਤੇ ਵਾਅਦਾ ਆਉਣ ਵਾਲੇ ਸਮੇਂ 'ਚ ਕਿ ਜਿੱਥੇ ਜਿੱਥੇ ਵੀ ਖਾਲ ਰਹਿੰਦੇ ਆ ਸਾਰੇ ਕਿਤੇ ਬੰਨਗੇ ਅਤੇ ਸਾਰੇ ਕਿਤੇ ਜਿਹੜਾ ਨਹਿਰੀ ਪਾਣੀ ਹੈ ਉਹ ਜਿਹੜਾ ਉਹ ਪਹੁੰਚੂਗਾ ਅਤੇ ਕਈ ਮੈਨੂੰ ਲੱਗਦਾ ਤੁਹਾਡੇ 'ਚ ਹੋ ਸਕਦਾ ਮੈਂ ਸਵਾਲ ਤੁਹਾਡੇ ਪਹਿਲਾਂ ਹੀ ਕਰ ਦਿੰਦਾ ਇਹ ਵੀ ਕਹਿਣਾ ਵੀ ਜੀ ਫਲਾਣੇ ਕਿਤੇ ਕੱਸੀ ਟੁੱਟ ਗਈ ਫਲਾਣੇ ਕਿਤੇ ਮਾਈਨੇ ਟੁੱਟ ਗਿਆ ਮੈਂ ਵੀ ਤੁਹਾਨੂੰ ਮਤਲਬ ਕਿ ਪਹਿਲੀ ਵਾਰ ਹੋਊਗਾ ਉੱਧਰ ਮੁੱਖ ਮੰਤਰੀ ਸਾਹਿਬ ਵੀ ਇਹ ਕਹਿ ਰਹੇ ਸੀ ਕਹਿੰਦੇ ਮੈਨੂੰ ਕਿਸੇ ਨੇ ਸਵਾਲ ਕੀਤਾ ਉਹਨੂੰ ਜਵਾਬ ਦਿੱਤਾ ਵੀ ਕਦੇ ਇਹ ਹੋਇਆ ਵੀ ਬਿਨਾਂ ਮੌਨਸੂਨ ਤੋਂ ਨਹਿਰ ਟੁੱਟੀ ਹੋਵੇ ਬਿਨਾਂ ਮੌਨਸੂਨ ਤੋਂ ਮਾਈਨ ਟੁੱਟਿਆ ਹੋਵੇ ਇਹ ਤਾਂ ਹੀ ਟੁੱਟ ਰਿਹਾ ਜੇ ਪਾਣੀ ਜਾ ਰਿਹਾ ਅੱਗੇ ਪਾਣੀ ਨਹੀਂ ਜਾਂਦਾ ਟੁੱਟਣੇ ਕਿੱਥੋਂ ਸੀ ਅਸੀਂ ਫੁੱਲ ਕਪੈਸਿਟੀ 'ਤੇ ਜਿੰਨੀਆਂ ਸਾਡੀਆਂ ਨਹਿਰਾਂ ਨੇ ਹੁਣ ਕ੍ਰਿਸ਼ਨ ਕੁਮਾਰ ਜੀ ਅਸੀਂ ਬੈਠੇ ਗੱਲਾਂ ਕਰ ਰਹੇ ਸੀ ਅੱਗੇ 51% 'ਤੇ ਜਿਹੜੀਆਂ ਚੱਲਦੀਆਂ ਸੀ ਪਹਿਲੀ ਵਾਰ ਹੈ ਕਿ ਫੁੱਲ ਕਪੈਸਿਟੀ ਚੱਲ ਰਹੀਆਂ ਫੁੱਲ ਕਪੈਸਿਟੀ ਚੱਲ ਰਹੀਆਂ ਤਾਂ ਹੀ ਉਹ ਖਾਲਾਂ ਜਿਹੜਾ ਪਾਣੀ ਆ ਫੁੱਲ ਕਪੈਸਿਟੀ ਜਾ ਰਿਹਾ ਤਾਂ ਹੀ ਉਹ ਜਿਹੜਾ ਟੇਲਾਂ ਤੱਕ ਵੀ ਜਿੰਨਾ ਪਾਣੀ ਉਹਨਾਂ ਦੇ ਹਿੱਸੇ ਆਉਂਦਾ ਸੀ ਉਦੋਂ ਵੀ ਜ਼ਿਆਦਾ ਪਾਣੀ ਜਿਹੜਾ ਟੇਲਾਂ ਤੱਕ ਜਿਹੜਾ ਇਹ ਪਹੁੰਚ ਰਿਹਾ ਪਹਿਲੀ ਵਾਰ ਅਸੀਂ ਜੇ ਇਹ ਕਿਹਾ ਹੋਇਆ ਵੀ ਸਾਡੇ ਜਿਹੜੇ ਅਫਸਰ ਆ ਵੀ ਜੇ ਨਹਿਰ ਟੁੱਟ ਵੀ ਜਾਊਗੀ ਦੁਬਾਰਾ ਰਿਪੇਅਰ ਕਰ ਦਾਂਗੇ ਪਰ ਪਾਣੀ ਜਿਹੜਾ ਉਹ ਪਹੁੰਚਣਾ ਚਾਹੀਦਾ ਨਹੀਂ ਪਿਛਲੀਆਂ ਸਰਕਾਰਾਂ 'ਚ ਇਹ ਹੁੰਦਾ ਰਿਹਾ ਵੀ ਪਾਣੀ ਵੀ ਨਾ ਛੱਡੋ ਨਹੀਂ ਇਹ ਕੋਈ ਪਾਣੀ ਅਸੀਂ ਕੋਈ ਨਵਾਂ ਥੋੜ੍ਹੀ ਪੈਦਾ ਕੀਤਾ ਪੰਜਾਬ ਦੇ ਹਿੱਸੇ ਦਾ ਹੀ ਪਾਣੀ ਹੈ ਗੱਲ ਇਹੀ ਹੈ ਕਿ ਅੱਗੇ ਪੰਜਾਬ ਦੇ ਲੋਕਾਂ ਤੱਕ ਪਹੁੰਚਦਾ ਨਹੀਂ ਸੀ ਉਹਦੇ 'ਚ ਕਿਸੇ ਦੀ ਵੀ ਕਹਿ ਲਓ ਮੈਂ ਸਮਝਦਾ ਕਿ ਜਿਹੜਾ ਫੇਲੀਅਰ ਸੀ ਕੋਈ ਜਿਹੜੀ ਸਰਕਾਰ ਦੀ ਉੱਪਰੋਂ ਇੱਛਾ ਸ਼ਕਤੀ ਨਹੀਂ ਸੀ ਇਹ ਜੋ ਕੁਛ ਵੀ ਹੋਇਆ ਇਹਦੇ 'ਚ ਮੈਂ ਸਮਝਦਾ ਕਿ ਸਾਡੀ ਮਾਨ ਸਾਹਿਬ ਦੀ ਅਗਵਾਈ 'ਚ ਸਾਡੇ ਸਾਰੇ ਮੈਂ ਜਿੰਨੇ ਸਾਡੇ ਇਰੀਗੇਸ਼ਨ ਮਹਿਕਮੇ ਦੇ ਜਿੰਨੇ ਅਫਸਰ ਸਾਹਿਬਾਨ ਨੇ ਮੈਂ ਸਾਰਿਆਂ ਨੂੰ ਬਹੁਤ ਜਿਹੜੀ ਵਧਾਈ ਹੈ ਜਿਹੜੀ ਉਹ ਦਿੰਦਾ ਅਤੇ ਇਹਦੇ ਨਾਲ ਨਾਲ ਅਸੀਂ ਜਿਹੜੀ ਪਾਣੀ ਦੀ ਜਿਹੜੀ ਕੁਆਂਟਿਟੀ ਹੈ ਅਸੀਂ UVDC ਜਿਹਨੂੰ ਅਪਰ ਬਾਰੀ ਦੁਆਬ ਕਨਾਲ ਕਹਿੰਦੇ ਆ ਉਹਦੇ ਵਿੱਚ ਵੀ ਵਧਾਈ ਹੈ ਕਿਉਂਕਿ ਜੇ ਪਾਣੀ ਦੀ ਕੁਆਂਟਿਟੀ ਵਧੀਆ ਜੋ ਮੈਂ ਪਹਿਲਾਂ ਦੱਸਿਆ ਤਾਂ ਹੀ ਉਹ ਅੱਗੇ ਪਾਣੀ ਜਿਹੜਾ ਉਹ ਪਹੁੰਚਿਆ ਬਿਸਟ ਦੁਆਬ ਕਨਾਲ 'ਚ ਵੀ ਵਧਾਈ ਹੈ ਅਤੇ ਭਾਖੜਾ ਜਿਹੜੀ ਮੇਨ ਲਾਈਨ ਹੈ ਉਹਦੇ ਵਿੱਚ ਵੀ ਜਿਹੜੀ ਪਾਣੀ ਦੀ ਕੁਆਂਟਿਟੀ ਹੈ ਇੰਨੇ ਲੰਬੇ ਅਰਸੇ ਬਾਅਦ ਜਿਹੜੀ ਹੈ ਉਹ ਵਧਾਈ ਗਈ ਹੈ ਤੁਸੀਂ ਦੇਖੋ ਵੀ ਪਿਛਲੇ ਸਮੇਂ 'ਚ ਇਹ ਹੁੰਦਾ ਰਿਹਾ ਸੀ ਵੀ ਇੱਥੋਂ ਸਾਰੇ ਲੀਡਰਾਂ ਦੀਆਂ ਸਟੇਟਮੈਂਟਾਂ ਵੀ ਤੁਪਕਾ ਨਹੀਂ ਦਿੰਦੇ ਜੀ ਜੇ ਫਲਾਣੇ ਸੂਬੇ ਨੂੰ ਜਾਊਗਾ ਸਾਡੀਆਂ ਲਾਸ਼ਾਂ ਉੱਤੋਂ ਦੀ ਜਾਊਗਾ ਜੋ ਮੈਂ ਪਹਿਲਾਂ ਕਿਹਾ ਪਾਣੀ ਦੇ ਰਾਖੇ ਬਣੇ ਰਹੇ ਅਤੇ ਜਿਹੜਾ ਪੰਜਾਬ ਦੇ ਹਿੱਸੇ ਦਾ ਹੀ ਪਾਣੀ ਆ ਉਹ ਵੀ ਪੰਜਾਬ ਦੇ ਕਿਸਾਨਾਂ ਤੱਕ ਪਹੁੰਚਦਾ ਨਹੀਂ ਸੀ ਅਤੇ ਲੋਕਾਂ ਨੂੰ ਗੁੰਮਰਾਹ ਇੱਦਾਂ ਦੀਆਂ ਗੱਲਾਂ 'ਤੇ ਕਰੀ ਗਏ ਇਹ ਪਹਿਲੀ ਵਾਰ ਹੈ ਕਿ ਮਾਨ ਸਾਹਿਬ ਦੀ ਅਗਵਾਈ 'ਚ ਵੱਧ ਤੋਂ ਵੱਧ ਜਿੰਨਾ ਪਾਣੀ ਪੰਜਾਬ ਦਾ ਵਰਤਿਆ ਜਾ ਸਕਦਾ ਉਹ ਵਰਤਿਆ ਜਾ ਰਿਹਾ ਅਤੇ ਪੰਜਾਬ ਦੇ ਕਿਸਾਨਾਂ ਤੱਕ ਪਹੁੰਚ ਰਿਹਾ ਅੱਜ ਅਸੀਂ ਕਿਉਂਕਿ ਤੁਸੀਂ ਵੀ ਸਾਰੇ ਬਹੁਤੇ ਪਿੰਡਾਂ 'ਚੋਂ ਉੱਠ ਕੇ ਆਉਣੇ ਹੋ ਤੁਹਾਨੂੰ ਵੀ ਤੁਹਾਡੇ ਕਿਸੇ ਪਿੰਡ ਦੇ ਜ਼ਿਮੀਦਾਰ ਨਾਲ ਕਿਸੇ ਨਾਲ ਗੱਲ ਕਰ ਲਓ ਹਰ ਕੋਈ ਇਹ ਕਹਿੰਦਾ ਵੀ ਇੱਕ ਤਾਂ ਜੀ ਬਿਜਲੀ ਐਤਕੀ ਜਿਹੜੀ ਮੋਟਰਾਂ ਵਾਲੀ ਅਤੇ ਇੱਕ ਪਾਣੀ ਦੋ ਚੀਜ਼ਾਂ ਦਾ ਜਿਹੜਾ ਵੀ ਸਰਕਾਰ ਨੇ ਜਿਹੜਾ ਇਹ ਨਜ਼ਾਰਾ ਲਿਆ ਤਾ ਵੀ ਆਹ ਪਿੰਡ ਵਾਲੇ ਆਪਣੀ ਜਿਹੜੀ ਪੇਂਡੂ ਭਾਸ਼ਾ ਦੇ ਵਿੱਚ ਜਿਹੜਾ ਇਹ ਕਹਿੰਦੇ ਆ ਸੋ ਇਹਦੇ ਨਾਲ ਨਾਲ ਕਿਉਂਕਿ ਜਦੋਂ ਹੁਣ ਮਹਿਕਮੇ ਦੇ ਸਾਰੇ ਅਫਸਰਾਂ ਨੇ ਰਫ਼ਤਾਰ ਫੜੀ ਹੈ ਕਿਉਂਕਿ ਬੜੇ ਜਿਹੜੇ ਪੈਂਡਿੰਗ ਮਸਲੇ ਅੱਗੇ ਕੋਈ ਮੋਗੇ ਦਾ ਰੌਲਾ ਜੀ ਕੋਈ ਪਾਣੀ ਦਾ ਰੌਲਾ ਹੈਗਾ ਪੈ ਜਾਂਦਾ ਸੀਗਾ ਕਿਸੇ ਗਵਾਂਢੀ ਨਾਲ ਉਹ ਕਹਿ ਕੇ ਸਾਲ ਜਿਹੜੇ ਰੌਲੇ ਆ ਉਹ ਚੱਲੀ ਜਾਂਦੇ ਰਹਿੰਦੇ ਸੀ ਇਕੱਲੀ ਸਾਡੀ ਰਫ਼ਤਾਰ ਹੈ ਜਿਹੜੀ ਉਹ ਪਾਣੀ ਪਹੁੰਚਾਉਣ 'ਚ ਨਹੀਂ ਉਹਦੇ ਵਿੱਚ ਵੀ ਮੈਂ ਕਿਉਂਕਿ ਕੱਲ੍ਹ ਮੈਂ ਦੋ ਦਿਨ ਹਲਕੇ ਚਲਾ ਕੇ ਆਇਆ ਮੈਂ ਦੱਸ ਰਿਹਾ ਸੀ ਉਹ ਜਿਹੜੇ ਜ਼ਿਮੀਦਾਰ ਭਰਾ ਨੇ ਦੱਸ ਰਹੇ ਸੀ ਕਹਿੰਦੇ ਜੀ ਪਹਿਲਾਂ ਤਾਂ ਅੱਗੇ ਕਹਿੰਦੇ ਅਸੀਂ ਕਦੇ ਨਹਿਰੀ ਮਹਿਕਮੇ ਦੇ ਕਦੇ ਜਦੋਂ ਕੋਈ ਕੰਮ ਕੁੰਮ ਜਾਂਦੀ ਸੀ ਉਦੋਂ ਅਫਸਰ ਦੇਖ ਜਾ ਕਦੇ ਕੋਈ ਖਾਲ ਖੂਲ ਜਾਂ ਨਹਿਰ ਟੁੱਟ ਜਾਂਦੀ ਜਾਂ ਉਦੋਂ ਆਉਂਦੇ ਕਹਿੰਦੇ ਪਹਿਲੀ ਵਾਰ ਹੈ ਵੀ ਵੱਟੋ ਵੱਟ ਜਾ ਕੇ ਤੁਹਾਡੇ ਪਹਿਲਾਂ ਪਟਵਾਰੀ ਦੇਖ ਕੇ ਜਾਂਦਾ ਵੀ ਪਾਣੀ ਆ ਰਿਹਾ ਫਿਰ ਜਈ ਗੇੜਾ ਮਾਰਦਾ ਫਿਰ SG ਆਉਂਦਾ ਫਿਰ ਐਕਸੀਡੈਂਟ ਸਾਰੇ ਕਹਿੰਦੇ ਤੁਹਾਡੇ ਜਿਹੜੇ ਡਿਪਾਰਟਮੈਂਟ ਦੇ ਅਫਸਰ ਨੇ ਉਹ ਵੱਟੋ ਵੱਟੀ ਜਾ ਕੇ ਚੈੱਕ ਕਰ ਰਿਹਾ ਵੀ ਪਾਣੀ ਪਹੁੰਚ ਰਿਹਾ ਕਿ ਨਹੀਂ ਪਹੁੰਚ ਰਿਹਾ ਅਤੇ ਜ਼ਿਮੀਦਾਰ ਨੂੰ ਅੱਗੇ ਪੁੱਛ ਰਿਹਾ ਵੀ ਪਾਣੀ ਆ ਰਿਹਾ ਸੋ ਇਹਦੇ ਲਈ ਮੈਂ ਦੁਬਾਰਾ ਸਾਰੇ ਸਾਡੇ ਜਿਹੜੇ ਅਫਸਰ ਸਾਹਿਬਾਨ ਨੇ ਕ੍ਰਿਸ਼ਨ ਕੁਮਾਰ ਜੀ ਦੀ ਅਗਵਾਈ 'ਚ ਕੰਮ ਕਰ ਰਹੇ ਆ
मैं सारे नूं बहुत बधाई दिना ते इहदे नाल नाल जिथे मस्तैदी नाल फील्ड च उहदे च जिहड़े पेंडिंग केस जो मैं दिया कि लंबे समय तो पेंडिंग सी तुसीं देखो नहीं हर साल यह हुंदा सी वी जे जी 4000 केस आया तां विच्चों अद्धे हल होए ते अद्धे फिर अगले साल ते चले गए। यह पहली बार होया कि साढ़े कोल 4700 केस आया पिछले साल दे विच ते असीं 5000 केस जिहड़ा ਉਹ ਜਿਹੜੇ ਉਹਨਾਂ ਦੇ ਫੈਸਲੇ ਜਿਹੜੇ ਆ ਉਹ ਕੀਤੇ ਆ। ਸੋ ਪਹਿਲੀ ਵਾਰ ਹੈ ਕਿ ਕੇਵਲ ਜਿਹੜੇ ਸਾਡੇ ਕੋਲ ਪੈਂਡਿੰਗ ਕੇਸਿਸ ਹੈ ਉਹ 1563 ਨੇ, ਮਤਲਬ ਕਿ ਇੰਨਾ ਲੋਐਸਟ ਡਾਟਾ ਮੈਨੂੰ ਲੱਗਦਾ ਵੀ ਅੱਜ ਤੱਕ ਪੰਜਾਬ ਦੀ ਹਿਸਟਰੀ 'ਚ ਹੋਣਾ ਨਹੀਂ ਵੀ ਇਰੀਗੇਸ਼ਨ ਮਹਿਕਮੇ ਦੇ ਜਿਹੜੇ ਮਤਲਬ ਕਿ ਪੈਂਡਿੰਗ ਕੇਸ ਇੰਨੇ ਜਿਹੜੇ ਘੱਟ ਹੈ ਉਹ ਰਹਿ ਜਾਣ। ਸੋ ਮੈਂ ਇਹ ਸਮਝਦਾ ਕਿ ਸਾਰੀ ਅਚੀਵਮੈਂਟ ਦੇ ਵਿੱਚ ਮਾਨਸਾ 'ਚ ਸਾਡੀ ਇਹ ਸਰਕਾਰ ਦੀ ਬਹੁਤ ਵੱਡੀ ਉਪਲਬਧੀ ਹੈ ਅਤੇ ਸਾਡੀ ਆਉਣ ਵਾਲੇ ਸਮੇਂ 'ਚ ਵੀ ਇਹ ਕੋਸ਼ਿਸ਼ ਹੈ ਕਿ ਜਿਹੜਾ ਨਹਿਰੀ ਪਾਣੀ ਦੀ ਜਿੰਨਾ ਪੰਜਾਬ ਦੇ ਹਿੱਸੇ ਦਾ ਉਹਦੀ 100% ਜਿਹੜੀ ਵਰਤੋਂ ਹੈ ਉਹ ਹੋ ਸਕੇ। ਸੋ ਇਹਦੇ ਲਈ ਸਾਡਾ ਕਿਸਾਨ ਵੀ, ਕਿਉਂਕਿ ਮੈਨੂੰ ਲੱਗਦਾ ਨਹੀਂ ਕਿ ਇਦੋਂ ਪਹਿਲਾਂ ਮੈਂ ਹੁਣ ਕਿਤੇ ਕਿਸੇ ਜ਼ਿਲ੍ਹੇ 'ਚ ਮੀਟਿੰਗ 'ਤੇ ਜਾਵਾਂ, ਅੱਗੇ ਕਦੇ ਮੈਨੂੰ ਲੱਗਦਾ ਉੱਥੇ ਜਿਹੜੇ ਜਿੰਨੇ ਜ਼ਿਮੀਂਦਾਰ ਆ ਕੇ ਮਿਲਦੇ ਆ ਕਹਿੰਦੇ ਜੀ ਅਸੀਂ ਅੱਜ ਤੱਕ ਕਦੇ ਤਾਂ ਖਾਲ ਖੂਲ ਵੀ ਵਾਹਦੇ ਸੀਗੇ, ਇਕੱਲੀਆਂ ਮੋਟਰਾਂ ਵਾਲਾ ਪਾਣੀ ਜਿਹੜਾ ਵਰਤਦੇ ਸੀਗੇ। ਪਹਿਲੀ ਵਾਰ ਹੈ ਵੀ ਜਦੋਂ ਅਸੀਂ ਆਪ ਐਪਲੀਕੇਸ਼ਨਾਂ ਲੈ ਕੇ ਜਾ ਰਹੇ ਹਾਂ ਵੀ ਜੀ ਸਾਡੇ ਆਹ ਅੰਡਰਗਰਾਊਂਡ ਪਾਈਪਲਾਈਨ ਪਾਓ, ਸਾਡੇ ਜੀ ਆਹ ਖਾਲ ਰਹਿੰਦਾ ਇਹਦੀ ਰਿਪੇਅਰ ਕਰੋ। ਸੋ ਇਹ ਜੇ ਸਰਕਾਰ ਨੇ ਕੰਮ ਕੀਤਾ ਤਾਂ ਹੀ ਉਹ ਲੋਕ ਵੀ ਜਿਹੜੀ ਹਿੰਮਤ ਕਰਨੀ ਜਿਹੜੀ ਉਹਨਾਂ ਨੇ ਸ਼ੁਰੂ ਜਿਹੜੀ ਆ ਉਹ ਕੀਤੀ ਹੈ। ਅਤੇ ਇਹਦੇ ਵਿੱਚ ਇੱਕ ਹੋਰ ਜਿਹੜੀ, ਕਿਉਂਕਿ ਅੱਗੇ ਹੁੰਦਾ ਸੀ ਕਿ ਜੀ ਜਿਹੜਾ ਇੱਕ ਵਾਰ ਖਾਲ ਬਣ ਗਿਆ ਉਹ 25 ਸਾਲ ਉਹਦੀ ਮੁੜ ਕੇ ਰਿਪੇਅਰ ਨਹੀਂ ਹੋ ਸਕਦੀ। ਮੈਂ ਕਿਹਾ ਤੁਸੀਂ ਦੇਖੋ ਵੀ ਅੱਜ ਖਾਲ ਬਣ ਗਿਆ ਉਹ ਕਿਸੇ ਕਾਰਨਾਂ ਕਰਕੇ ਵੀ ਜਿਹੜਾ ਟੁੱਟ ਗਿਆ, 25 ਸਾਲ ਉਹਦੀ ਰਿਪੇਅਰ ਨਹੀਂ। ਕਿਉਂਕਿ ਮੈਂ ਵੀ ਜਦੋਂ ਮੰਤਰੀ ਬਣਿਆ ਮੇਰੇ ਕੋਲ ਵੀ ਬਣੇ ਹੋਏ ਸੀਗੇ ਜੀ ਆਹ ਸਾਡਾ ਖਾਲ ਨੂੰ ਬਣੇ ਨੂੰ 2006 ਦਾ ਬਣਿਆ ਸੀਗਾ ਜਾਂ 2009 ਦਾ ਬਣਿਆ ਜੀ, ਟੁੱਟ ਗਿਆ ਅਤੇ ਸਾਡੇ ਫੋਨ ਕਰਦੇ ਸੀ ਐਕਸੀਅਨ ਨੂੰ, ਉਹ ਕਹਿੰਦੇ ਸੀ ਜੀ 25 ਸਾਲ ਤੋਂ ਪਹਿਲਾਂ ਰਿਪੇਅਰ ਕਰ ਨਹੀਂ ਸਕਦੇ। ਸੋ ਇਹਦੇ ਵਿੱਚ ਵੀ ਅਸੀਂ ਸੋਧ ਕਰਕੇ ਕਿ ਕੋਈ ਵੀ ਜਿਹੜੇ ਟੁੱਟੇ ਖਾਲ ਨੇ, ਹਾਂ ਠੀਕ ਹੈ ਉਹਦੀ ਅਕਾਊਂਟੀਬਿਲਟੀ ਫਿਕਸ ਕੀਤੀ ਜਾਊਗੀ ਵੀ ਕਿਹੜੇ ਕਾਰਨਾਂ ਕਰਕੇ ਜਿਹੜਾ ਟੁੱਟਿਆ, ਕਿ ਕੋਈ ਮਟੀਰੀਅਲ ਮਾੜਾ ਲੱਗਿਆ ਸੀ ਜਾਂ ਕਿਹੜੇ ਕਾਰਨਾਂ ਕਰਕੇ, ਪਰ ਉਹ ਖਾਲ ਵੀ ਜਿਹੜੇ ਅਸੀਂ ਰਿਪੇਅਰ ਜਿਹੜੇ ਆ ਉਹ ਕਰ ਰਹੇ ਹਾਂ। ਦੇਖੋ ਮੇਨ ਗੱਲ ਇਹ ਆ ਨਾ, ਜੇ ਇੱਛਾ ਸ਼ਕਤੀ ਹੋਵੇ ਤੁਸੀਂ ਆਪ ਕੰਮ ਕਰਦੇ ਹੋ, ਜੇ ਤਾਂ ਠੀਕ ਹੈ ਉਹੀ ਸਰਕਾਰੀ ਸਿਸਟਮ ਨਾਲ ਚੱਲਣਾ ਵੀ ਜੀ 25 ਸਾਲ ਪਤਾ ਨਹੀਂ ਕਿੰਨੇ ਕੁ ਟਾਈਮ ਤੋਂ ਚੱਲੇ ਆਉਂਦਾ, ਕਿਉਂਕਿ ਕਿਸੇ ਦੀ ਇੱਛਾ ਸ਼ਕਤੀ ਨਹੀਂ ਹੁੰਦੀ ਬਸ ਪਾਣੀ ਲੈ ਕੇ ਜਾਣਾ। ਸਾਡੀ ਇੱਛਾ ਸ਼ਕਤੀ ਹੈ ਵੀ ਅਸੀਂ ਪਾਣੀ ਹਰ ਖੇਤ ਤੱਕ ਲੈ ਕੇ ਜਾਣਾ, ਇਸੇ ਕਰਕੇ ਜੋ ਵੀ ਕਮੀ ਪੇਸ਼ੀ ਹੁੰਦੀ ਹੈ ਕੋਈ ਇੱਦਾਂ ਦੀ ਗੱਲ ਆਉਂਦੀ ਹੈ ਤਾਂ ਅਸੀਂ ਉਹ 'ਚ ਅਮੈਂਡਮੈਂਟ ਕਰਕੇ ਵੀ ਉਹਨੂੰ ਠੀਕ ਕਰਨ ਦੀ, ਦਰੁਸਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਦੇ ਹਾਂ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ ਇਹਨਾਂ ਦਾ ਇਹੀ ਮਤਲਬ ਹੈ, ਕਿਉਂਕਿ ਕੰਮ ਦੀ ਚਰਚਾ ਤਾਂ ਬਹੁਤ ਫੀਲਡ 'ਤੇ ਜਿਹੜੀ ਆ ਹੋ ਰਹੀ ਹੈ ਵੀ ਪਾਣੀ ਪਹੁੰਚਿਆ ਕਿਸ ਤਰ੍ਹਾਂ, ਉਹ ਮੈਂ ਤੁਹਾਨੂੰ ਦੱਸਣ ਲਈ, ਕਿਉਂਕਿ ਲਗਾਤਾਰ ਸਾਡੇ ਡਿਪਾਰਟਮੈਂਟ ਦੀ ਮਿਹਨਤ ਅਤੇ ਲਗਾਤਾਰ CM ਸਾਹਿਬ ਦਾ ਚੈੱਕ, ਅਤੇ ਮੈਨੂੰ ਲੱਗਦਾ ਨਹੀਂ, ਕਿਉਂਕਿ ਕ੍ਰਿਸ਼ਨ ਕੁਮਾਰ ਜੀ ਤੋਂ ਤੁਸੀਂ ਪੁੱਛੋ ਵੀ ਮੈਨੂੰ ਲੱਗਦਾ ਹਰ ਹਫ਼ਤੇ 10 ਦਿਨ ਬਾਅਦ CM ਸਾਹਿਬ ਸਾਡੀ ਮੀਟਿੰਗ ਲੈਂਦੇ ਆ ਵੀ ਕਿੱਥੇ ਜੇ ਕੰਮ ਜਿਹੜਾ ਤੁਹਾਡਾ ਪਹੁੰਚਿਆ, ਕੀ ਕੰਮ ਤੁਹਾਡਾ ਅੱਜ ਦੀ ਘੜੀ ਚੱਲ ਰਿਹਾ, ਕਿੰਨੇ ਖਾਲ ਜਿਹੜੇ ਆ ਉਹ ਬਣ ਗਏ। ਸੋ ਉਹਨਾਂ ਦੀ ਮਤਲਬ ਕਿ ਚੈੱਕ ਕਰਕੇ ਇਹ ਸਾਡੇ ਸਾਰੇ ਡਿਪਾਰਟਮੈਂਟ ਦੀ ਮਿਹਨਤ ਕਰਕੇ ਸਾਰਾ ਜਿਹੜਾ ਅਸੀਂ ਅਚੀਵ ਕੀਤਾ, ਕਿਉਂਕਿ ਬਹੁਤ ਚਾਹੁੰਦੇ ਆ, ਕਿਉਂਕਿ ਸਾਡੀ ਸਾਰੀ ਧਰਤੀ ਡਾਰਕ ਜੋਨ ਹੇਠਾਂ ਜਾ ਚੁੱਕੀ ਹੈ ਕਿ ਪੰਜਾਬ ਦਾ ਪਾਣੀ ਬਚੇ, ਪੰਜਾਬ ਦੀ ਜਿਹੜੀ ਧਰਤੀ ਹੈ ਉਹ ਬਚੇ। ਸੋ ਇਹਦੇ ਲਈ ਅਸੀਂ ਸਾਰੇ ਜਿਹੜੇ ਆ ਕੰਮ ਹੈ ਉਹ ਕਰ ਰਹੇ ਹਾਂ, ਅਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਜਿਹੜੇ ਖਾਲ ਰਹਿ ਗਏ ਜੇ ਮੈਂ ਪਹਿਲਾਂ ਕਿਹਾ ਉਹਨਾਂ ਨੂੰ ਵੀ ਬਣਾਵਾਂਗੇ, ਅਤੇ ਜਿਹੜੇ ਖੇਤਾਂ ਤੱਕ ਹਜੇ ਪਾਣੀ ਨਹੀਂ ਪਹੁੰਚਿਆ ਉੱਥੇ ਵੀ ਜਿਹੜਾ ਪਾਣੀ ਹੈ ਉਹ ਪਹੁੰਚਾਵਾਂਗੇ। ਮੰਤਰੀ ਸਾਹਿਬ, ਜਿਵੇਂ ਤੁਸੀਂ ਦੱਸਿਆ ਬਹੁਤ ਹੈਰਾਨੀਜਨਕ ਅੰਕੜੇ ਦਿੱਤੇ ਨੇ, ਪਰ ਇਹ ਇੱਕ